वाहिगुरु जी का खालसा, वाहिगुरु जी की फतेह। आसा महला पहला। आसा राग दे विच पहले पातशाह सतगुरु गुरु नानक साहिब महाराज जी का पावन शब्द। सोदर दे विच ए तीसरा शब्द है। पहला शब्द असी पढ़िया सोदर तेरा केहा सो कर केहा। दूसरा असी पढ़िया है सुन वड्डा आख्या सब कोय। ये तीसरा शब्द है आखां जीवां विसरै मर जाऊं। ये सो पुरख दे सिरलेख हेठ है, वाहिगुरु सोदर दे सिरलेख हेठ है। और इनू इदां समझिया जा सकता है कि बड़े प्यार दे नाल सतगुरु गुरु नानक साहिब महाराज जी सानू एक गल समझा रहे हैं कि जिवें असी सारा दिन अपनी किरत करके बैठे होइए, अपना काम कार करके ते शाम नू असी अपने घर दे विच आके बैठे होइए, ते उधरों असी जो कुछ साढ़े नाल वापरिया हुंदा है ना, ते असी अक्सर अपने घरदियां नू दसदे हाँ कि अज स्कूल दे विच आ होया, अज ऑफिस दे विच आ होया। अक्सर असी सुभाविक गल करन लग पैंदे हाँ, सारे ही ये करदे ने भी मैं जिथे गया सी उत्थे अज आ वापरिया है, जो दिन दे विच कीता है, जो कुछ खास वापरिया है, किते ना किते परिवार दे जिहड़े मैंबरस ने वो आपस दे विच बैठ के ते गलबात करदे ने। हुण गुरु साहिब कहिंदे ने भी सवेर तो लैके ते शाम तक, क्योंकि ये बाणी साडे नितनेम दा हिस्सा है, ते इस करके मैं सवेर ते शाम दी गल नाल कर दिंदा हाँ। सवेर तो लैके ते शाम तक जिहड़ा मैं दिन बतीत कीता है, उहदे विच काम कार करदिआं ऐ वाहिगुरु तू किन्नी वार मैनू चेते रहा है ते किन्नी वार तू मैनू भुल्लिआ है, किन्नी वार मेरा ख्याल तेरे वल गया है ते किन्नी वार मेरे अंदर तेरा ख्याल ही पैदा नहीं होया। ये थोड़ा जिहा जदों मैं अपने शाम के चिंतन नूं वेखांगा भी तू मैनू किन्नी कु वार चेते आया। देखो एक तो चेता वो आना हुंदा है जिहड़ा किसे दे वल वेख के चेता आ जावे, जिद्दां असी अपने किसी रिश्तेदार दे नाल गल करनी सी ते उहदा फोन आ गया ते असीं कह दित्ता हाँ मैं तेरे नाल गल करनी सी ते उहनूं वेख के तेरा नंबर वेख के ते मैनूं चेता आ गया। एक चेता इदां दा हुंदा है कि मैं गुरद्वारे दे अगों दी लंघदा पिया सी ते गुरद्वारे वल वेख के ते वाहिगुरू चेते आ गया। एक चेता इदां दा है जिहड़ा किसी नूं वेख के चेते आउंदा है। एक चेता इदां दा है जिहड़ा साडे दिल दे विच ही बणिआ रहिंदा है, दिल दे विच ही बणिआ रहिंदा है। और गुरु साहिब कहिंदे ने वेखो इहनूं सिर्फ आखण दा संबंध, चेते रहण दा संबंध, चेते रहण दा मतलब इकल्ला ये नहीं है भी बंदा जुबान दे नाल बोलदा पिया है ते उहनूं चेते है। चेते रहण दा मतलब ये है भी उहने जिहड़े दिन दे विच कम कीते ने वह भी किस तरीके दे रब दे नाल संबंध रखते हैं। बाबा कबीर जिन्हां बंदियां नूं जुबान दे उत्ते सारा सारा दिन रब याद रहिंदा है, देखो बड़ी वधिया गल है, जिहड़े बंदे सारा दिन पढ़ते रहन, सारा दिन बाणी पढ़ते रहन, ये वधिया गल है। पर इहदा मतलब किते भी ये नहीं है कि बंदा बाणी भी पढ़ी जावे ते नाल जिहड़ा है वह फिर गलत काम भी करी जावे। जिहनूं बाबा कबीर कहिंदे ने जी बद्धो सो धर्म कर थापो, अधर्म कहो कत भाई, आपस को मुनवर कर थापो, काको कहो कसाई। बाहर कोई जीव त्याग करे तुसी उहनूं कहिंदे जे भी ये तो कसाई है, पर जदों तुसी उही काम धार्मिक अस्थानां दे उत्ते करदे जे, इत्थे तुसी बलियां देंदे जे जीवां दियां, ते बाहर वाले कसाईयां दे विच ते तुहाडे विच फर्क की है। बोलदे तो तुसी भी वाहिगुरू दा नाम बहुत हो सारा सारा दिन, और वह वेखो खास करके बली देण वेले भी वह किसी ना किसी मंत्र का जाप करते पए ने।
ਆਖ ਤਾਂ ਉਹ ਵੀ ਰਹੇ ਨੇ, ਬੋਲ ਤਾਂ ਉਹ ਵੀ ਰਹੇ ਨੇ ਕਿ ਅਸੀਂ ਕਹੀਏ ਵੀ ਇੱਦਾਂ ਦਾ ਆਖਣਾ ਹੈ। ਨਹੀਂ, ਇਹ ਅਸਲ ਦੇ ਵਿੱਚ ਆਖਣ ਦਾ ਮਤਲਬ ਜੀਣ ਦੇ ਵਿੱਚ ਹੈ ਵੀ ਮੈਂ ਜੀ ਕਿਵੇਂ ਰਿਹਾ ਹਾਂ ਉਸ ਮਾਲਕ ਦੇ ਨਾਮ ਨੂੰ। ਗੁਰਬਾਣੀ ਨੇ ਬੜੀ ਵਾਰ, ਮੈਂ ਫਿਰ ਦੁਹਰਾ ਦੇਵਾਂ, ਜ਼ੁਬਾਨ ਦੇ ਨਾਲ ਉਚਾਰਨਾ ਜ਼ਰੂਰੀ ਹੈ, ਨਿਤਨੇਮ ਕਰ ਲਿਆ ਜਾਵੇ, ਵਾਹਿਗੁਰੂ ਜਿੰਨਾ ਕਹਿ ਲਿਆ ਜਾਵੇ ਓਨਾ ਥੋੜ੍ਹਾ ਹੈ। ਬਾਣੀ ਜਿੰਨੀ ਪੜ੍ਹ ਲਈ ਜਾਵੇ, ਉੱਚੀ ਪੜ੍ਹ ਲਈ ਜਾਵੇ, ਬੋਲ ਕੇ ਪੜ੍ਹ ਲਈ ਜਾਵੇ, ਓਨੀ ਥੋੜ੍ਹੀ ਹੈ। ਪਰ ਸਿਰਫ ਇੱਥੇ ਗੱਲ ਨਹੀਂ ਮੁੱਕ ਜਾਂਦੀ, ਗੱਲ ਅੱਗੇ ਸ਼ੁਰੂ ਹੁੰਦੀ ਹੈ ਕਿ ਉਸ ਬਾਣੀ ਨੂੰ ਮੂੰਹ ਦੇ ਨਾਲ ਪੜ੍ਹ ਕੇ ਤਾਂ ਮੈਂ ਜੀਵਿਆ ਕਿੰਨਾ ਹੈ। ਉਹ ਜਿੱਦਾਂ ਇਹ ਇੱਦਾਂ ਦੀ ਗੱਲ ਹੋ ਜਾਂਦੀ ਹੈ ਕਿ ਕਿਸੇ ਬੰਦੇ ਨੂੰ ਬੜੀ ਪਿਆਸ ਲੱਗੀ ਹੋਵੇ ਅਤੇ ਉਹਦੇ ਅੱਗੇ ਪੂਰਾ ਇੱਕ ਜੱਗ ਪਾਣੀ ਦਾ ਪਿਆ ਹੋਵੇ, ਅਸੀਂ ਸਾਰੇ ਇਹਦੇ ਵਿੱਚ ਆਉਂਦੇ ਹਾਂ, ਅਤੇ ਉਸ ਬੰਦੇ ਨੂੰ ਇਹ ਕਹਿ ਦਿੱਤਾ ਜਾਵੇ ਤੈਨੂੰ ਪਿਆਸ ਬੜੀ ਲੱਗੀ ਹੈ, ਇਹਦੇ ਵਿੱਚੋਂ ਇੱਕ ਘੁੱਟ ਪਾਣੀ ਪੀ ਲਿਆ, ਪਰ ਅੰਦਰ ਨਹੀਂ ਲੈ ਕੇ ਜਾਣਾ, ਇਹਦੀ ਕੁਰਲੀ ਕਰਕੇ ਅਤੇ ਇਹਨੂੰ ਵਾਪਸ ਡੋਲ ਦੇ। ਹੁਣ ਸਾਰੇ ਜੱਗ ਨੂੰ ਉਹ ਕੁਰਲੀਆਂ ਕਰਕੇ ਤਾਂ ਖਤਮ ਕਰ ਸਕਦਾ ਹੈ, ਪਰ ਪਿਆਸ ਬੁੱਝ ਗਈ? ਨਹੀਂ ਬੁੱਝਦੀ, ਪਾਣੀ ਵੀ ਖਤਮ ਹੋ ਗਿਆ। ਇੱਕ ਪੜ੍ਹਨਾ ਇੱਦਾਂ ਦਾ ਹੈ, ਇੱਕ ਬੋਲਣਾ ਇੱਦਾਂ ਦਾ ਹੈ। ਸਾਡੇ ਵਰਗੇ ਬੜੇ ਇੱਦਾਂ ਦੇ ਬੋਲਦੇ ਪਏ ਨੇ, ਅਤੇ ਫਿਰ ਇਸ ਕੀਮਤੀ ਪੰਕਤੀ ਨੂੰ ਸਮਝ ਲੈਣਾ। ਸਤਿਗੁਰੂ ਕਹਿੰਦੇ ਨੇ ਕਿ ਆਖਦਾ ਤਾਂ ਮੈਂ ਵੀ ਹਾਂ, ਪਰ ਜਦੋਂ ਮੈਂ ਆਖਦਾ ਹਾਂ ਤਾਂ ਮੈਂ ਜਿਉਂਦਾ ਹਾਂ, ਆਖਾਂ ਜੀਵਾਂ। ਕਿੱਡੇ ਕਮਾਲ ਦੀ ਗੱਲ ਹੈ ਨਾ ਵੀ ਬੰਦਾ ਇੱਕ ਸ਼ਬਦ ਪੜ੍ਹੇ ਅਤੇ ਇੰਝ ਲੱਗੇ ਕਿ ਮੈਂ ਜੀ ਰਿਹਾ ਹਾਂ, ਵਾਕਿਆ ਮੈਂ ਇਸ ਦੁਨੀਆ ਦੇ ਵਿੱਚ, ਮੈਂ ਆਪਣੀ ਹੋਂਦ ਨੂੰ ਮਹਿਸੂਸ ਕਰਦਾ ਪਿਆ ਹਾਂ ਕਿ ਮੈਂ ਕੁਝ ਹਾਂ ਇਸ ਦੁਨੀਆ ਦੇ ਵਿੱਚ। ਹੰਕਾਰ ਵਾਲੇ ਪਾਸੇ ਤੋਂ ਨਹੀਂ, ਉਹਨੂੰ ਵਾਕਿਆ ਪਤਾ ਲੱਗ ਗਿਆ ਵੀ ਇਸ ਜ਼ਿੰਦਗੀ ਦੇ ਵਿੱਚ ਮੈਂ ਕੀ ਕਰਨ ਆਇਆ ਸੀ, ਮੈਨੂੰ ਆਨੰਦ ਆ ਰਿਹਾ ਹੈ ਇਸ ਜ਼ਿੰਦਗੀ ਨੂੰ ਜੀਣ ਦਾ। ਆਖਾਂ ਜੀਵਾਂ, ਮੈਂ ਆਖਦਾ ਹਾਂ ਅਤੇ ਮੈਂ ਜੀਂਦਾ ਹਾਂ। ਇੱਥੇ ਹੁਣ ਆਖਣ ਦਾ ਇੱਕ ਭਾਵ ਤਾਂ ਹੈ ਜ਼ੁਬਾਨ ਦੇ ਨਾਲ ਆਖਣਾ, ਦੂਸਰਾ ਹੈ ਮੈਂ ਦਿਨ ਦੇ ਵਿੱਚ ਜਿੰਨੇ ਕੰਮ ਕਰਦਾ ਪਿਆ ਹਾਂ ਨਾ, ਉਹਨਾਂ ਦਿਨਾਂ ਉਸ ਕੰਮ ਨੂੰ ਵੇਖ ਵੇਖ ਕੇ ਅਤੇ ਮੈਨੂੰ ਖੁਸ਼ੀ ਹੈ ਵੀ ਮੈਂ ਜਿਹੜੇ ਕੰਮ ਕੀਤੇ ਨੇ ਮੈਂ ਰੱਬ ਨੂੰ ਮੁੱਖ ਰੱਖ ਕੇ ਕੀਤੇ ਨੇ। ਇੱਕ ਸ਼ਬਦ ਅਸੀਂ ਹੋਰ ਵੇਖ ਲਈਏ ਅਤੇ ਫਿਰ ਹੋਰ ਨੇੜੇ ਗੱਲ ਹੋ ਜਾਵੇਗੀ। ਇੱਕ ਆਖਣਾ ਹੈ ਜ਼ੁਬਾਨ ਦੇ ਨਾਲ ਅਤੇ ਇੱਕ ਆਖਣਾ ਹੈ ਆਪਣੇ ਹੱਥਾਂ ਦੇ ਨਾਲ, ਆਪਣੇ ਕਰਮਾਂ ਦੇ ਨਾਲ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ ਜਾ ਮੁਰਦਾਰ ਨਾ ਖਾਏ। ਹੁਣ ਆਖਣਾ ਤਾਂ ਹੈ, ਆਖ ਮੈਂ ਵੀ ਦਿੱਤਾ ਹੈ, ਅਤੇ ਗੁਰੂ ਸਾਹਿਬ ਨੇ ਆਖਿਆ ਕੀ ਹੈ ਇਹਦੇ ਵਿੱਚ? ਸਤਿਗੁਰੂ ਕਹਿੰਦੇ ਇਹਨੂੰ ਪੜ੍ਹ ਲਓ, ਤੁਸੀਂ ਪੜ੍ਹ ਲਓ, ਆਖ ਦਿੱਤਾ ਨਾ ਮੂੰਹ ਦੇ ਨਾਲ, ਗੁਰ ਪੀਰ ਹਾਮਾ ਤਾ ਭਰੇ ਜਾ ਮੁਰਦਾਰ ਨਾ ਖਾਏ। ਪਰ ਸਤਿਗੁਰੂ ਕਹਿੰਦੇ ਇਹਨੂੰ ਆਖਣਾ ਅਸਲ ਦੇ ਵਿੱਚ ਹੱਥਾਂ ਦੇ ਨਾਲ ਸੀ ਕਿ ਕਿਸੇ ਦਾ ਪਰਾਇਆ ਹੱਕ ਤਾਂ ਨਹੀਂ ਮੈਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮਾਰ ਦਿੱਤਾ, ਕਿਸੇ ਨਾਲ ਧੋਖਾ ਤਾਂ ਨਹੀਂ ਮੈਂ ਕਰ ਦਿੱਤਾ, ਕਿਸੇ ਨੂੰ ਬੋਲਣ ਲੱਗਿਆ ਮੈਂ ਕਿਹੜੇ ਤਰੀਕੇ ਦੇ ਨਾਲ ਆਪਣੇ ਬੋਲ ਬੋਲੇ ਨੇ। ਅਤੇ ਜੇ ਤਾਂ ਮੈਂ ਇੰਨੀਆਂ ਕੁ ਗੱਲਾਂ ਦਾ ਧਿਆਨ ਰੱਖਦਾ ਪਿਆ ਹਾਂ ਤਾਂ ਕਿਉਂ ਧਿਆਨ ਰੱਖਦਾ ਪਿਆ? ਮੈਂ ਸਵੇਰੇ ਵੀ ਇਸ ਗੱਲ ਦੀ ਬੇਨਤੀ ਕੀਤੀ ਸੀ ਜਾਂ ਸ਼ਾਇਦ ਕੱਲ੍ਹ ਬੇਨਤੀ ਕੀਤੀ ਸੀ ਕਿ ਵੇਖੋ ਆਮ ਕਿਤੇ ਥੋੜ੍ਹੇ ਜਿਹੇ ਅਸੀਂ ਧਾਰਮਿਕ ਹਾਂ ਅਤੇ ਇਸ ਗੱਲ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਸੌਖੀਆਂ ਲੱਗਦੀਆਂ ਨੇ, ਸਾਡਾ ਕਿਸੇ ਦਾ ਦਿਲ ਦਿਖਾਉਣ ਨੂੰ ਨਹੀਂ ਕਿਸੇ ਵੇਲੇ ਜੀ ਕਰਦਾ ਵੀ ਨਹੀਂ ਅਗਲੇ ਨੂੰ ਬੁਰਾ ਲੱਗੇਗਾ। ਅਸੀਂ ਆਪਣੇ ਉੱਤੇ ਕੰਟਰੋਲ ਕਰ ਲੈਂਦੇ ਹਾਂ ਕਿ ਨਹੀਂ ਕੋਈ ਨਹੀਂ, ਜੇ ਨਹੀਂ ਕੋਈ ਗੱਲ ਬਣਦਾ ਤਾਂ ਅਸੀਂ ਆਪਣਾ ਪਿੱਛੇ ਪਾਸਾ ਰੱਖ ਲੈਂਦੇ ਹਾਂ ਵੀ ਨਹੀਂ ਅਗਲੇ ਦਾ ਨਾਂ ਕੁਝ ਖਰਾਬ ਹੋ ਜਾਵੇ। ਅਸੀਂ ਵੇਖੋ ਅਗਲੇ ਦੇ ਬਾਰੇ ਕਿੰਨਾ ਸੋਚਦੇ ਹਾਂ, ਭਾਵੇਂ ਉੱਤੋਂ ਉੱਤੋਂ ਹੀ ਸੋਚੀਏ ਪਰ ਸੋਚਦੇ ਤਾਂ ਹਾਂ। ਪਰ ਕਿੰਨੇ ਬੰਦੇ ਇੱਦਾਂ ਦੇ ਨੇ ਤੁਸੀਂ ਵੇਖੋਗੇ ਜਿਹੜੇ ਸਿਰਫ ਆਪਣੀ ਸੋਚ ਲੈ ਕੇ ਚੱਲਦੇ ਪਏ ਨੇ ਦੂਜੇ ਦੇ ਬਾਰੇ, ਅਤੇ ਉਹਨਾਂ ਨੂੰ ਪਰਵਾਹ ਹੀ ਨਹੀਂ ਹੈ ਵੀ ਦੂਜੇ ਕੁਝ ਹੈ ਨਹੀਂ ਜ਼ਿੰਦਗੀ ਦੇ ਵਿੱਚ ਕਿ ਨਹੀਂ। ਉਹ ਇੱਦਾਂ ਦੇ ਬੰਦੇ ਨੇ ਵੀ ਜਿੱਦਾਂ ਕਿਸੇ ਨੇ ਬੜੇ ਚਾਅ ਦੇ ਨਾਲ ਕਿਤੇ ਫੁੱਲ ਵਿਛਾਏ ਹੋਣ ਨਾ, ਅਤੇ ਕੋਈ ਭੱਜਾ ਆਵੇ ਅਤੇ ਉਹਨਾਂ ਸਾਰਿਆਂ ਦੇ ਉੱਤੇ ਪੈਰ ਰੱਖ ਕੇ ਅਤੇ ਮਿਧ ਕੇ ਚੱਲ ਜਾਵੇ ਉਹਨਾਂ ਫੁੱਲਾਂ ਨੂੰ, ਉਹ ਕਿੱਦਾਂ ਦਾ ਲੱਗੇਗਾ ਬੰਦਾ? ਮਤਲਬ ਇੱਕ ਨੇ ਇੰਨੀ ਰੀਝ ਦੇ ਨਾਲ ਆਪਣੀਆਂ ਜਿਹੜੀਆਂ ਨੇ ਉਹ ਕੋਮਲਤਾ, ਆਪਣੇ ਅੰਦਰ ਪਿਆਰ, ਆਪਣੇ ਅੰਦਰ ਦਿਲ ਇਕੱਠਾ ਕੀਤਾ ਹੈ, ਪਿਆਰ ਇਕੱਠਾ ਕੀਤਾ ਹੈ, ਅਤੇ ਇੱਕ ਆਇਆ ਉਹਨੂੰ ਪਰਵਾਹ ਹੀ ਨਹੀਂ, ਉਹਨੇ ਸਾਰੀਆਂ ਖਿਲਾਰ ਕੇ ਬਾਹਰ ਮਾਰ ਦਿੱਤੀਆਂ, ਅਤੇ ਕਿੱਦਾਂ ਦੇ ਬੰਦੇ ਹੋਣਗੇ? ਔਰ ਥੋੜ੍ਹੇ ਨਹੀਂ ਨੇ ਇਸ ਸਮਾਜ ਦੇ ਵਿੱਚ, ਦੂਜਿਆਂ ਦੇ ਬਾਰੇ ਸੋਚਣ ਵਾਲੇ ਤਾਂ ਬੜੇ ਘੱਟ ਨੇ, ਦੂਜਿਆਂ ਦੇ ਮਾੜੇ ਸੋਚਣ ਵਾਲੇ ਤਾਂ ਬੜੇ ਨੇ ਵੀ ਮੈਨੂੰ ਦੂਜਿਆਂ ਦੇ ਨਾਲ ਕੀ ਲੱਗੇ, ਇੱਦਾਂ ਦੇ ਬਹੁਤ ਨੇ।
ਹੁਣ ਜੀ ਉਹ ਵੀ ਰਹੇ ਨੇ, ਜੀ ਅਸੀਂ ਵੀ ਰਹੇ ਹਾਂ। ਉਹ ਵੀ ਕਹਿਣਗੇ ਜੀ ਮੈਂ ਜਿਉਂਦਾ ਹਾਂ ਇਸ ਦੁਨੀਆਂ ਦੇ ਵਿੱਚ, ਜਿਹਨੇ ਕਦੀ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ, ਬੋਲਣ ਲੱਗਿਆਂ ਵੇਖਿਆ ਹੀ ਨਹੀਂ, ਕਿਸੇ ਦਾ ਹੱਕ ਮਾਰਨ ਲੱਗਿਆਂ ਵੇਖਿਆ ਹੀ ਨਹੀਂ, ਕਿਸੇ ਦਾ ਬੁਰਾ ਕਰਨ ਲੱਗਿਆਂ ਸੋਚਿਆ ਹੀ ਨਹੀਂ ਜ਼ਿੰਦਗੀ ਦੇ ਵਿੱਚ। ਜੀ ਤਾਂ ਉਹ ਵੀ ਰਿਹਾ ਹੈ, ਸਾਹ ਤਾਂ ਉਹ ਵੀ ਲੈ ਰਿਹਾ, ਅਤੇ ਅਸੀਂ ਕੀ ਕਹਾਂਗੇ ਵੀ ਉਹ ਜੀਵਨ ਹੈ ਕਿ ਜੀਵਨ ਆਹ ਹੈ ਜਿਹਨੂੰ ਸਤਿਗੁਰੂ ਕਹਿੰਦੇ ਨੇ ਮੈਂ ਆਖਦਾ ਹਾਂ ਅਤੇ ਮੈਂ ਜਿਉਂਦਾ ਹਾਂ। ਅਸਲ ਦੇ ਵਿੱਚ ਇਸ ਗੱਲ ਨੂੰ ਅਸੀਂ ਇੱਦਾਂ ਸਮਝ ਸਕਦੇ ਹਾਂ, ਵੇਖੋ ਮੈਂ ਸਮਝਾਉਣ ਵਾਲਾ ਨਹੀਂ, ਅਸੀਂ ਤਾਂ ਸਮਝਣ ਦੇ ਲਈ ਬੈਠੇ ਹਾਂ। ਕਈ ਗੱਲਾਂ ਕਥਾ ਕਰਦੇ ਪਤਾ ਲੱਗਦੀਆਂ ਨੇ, ਇਸ ਕਰਕੇ ਆਪ ਜੀ ਦੇ ਨਾਲ ਕਰ ਦਈਦੀਆਂ ਨੇ। ਇਹਦੇ ਵਿੱਚ ਇਹ ਨਹੀਂ ਵੀ ਅਸੀਂ ਵੱਡੇ ਹਾਂ ਅਤੇ ਕੋਈ ਛੋਟਾ ਹੈ, ਨਹੀਂ, ਸਾਰੇ ਜਣੇ ਸਮਝਣ ਦੇ ਲਈ ਬੈਠੇ। ਅਸੀਂ ਜੀਣਾ ਕਿਹਨੂੰ ਮੰਨਦੇ ਹਾਂ, ਸਾਡੇ ਲਈ ਜੀਣਾ ਕੀ ਹੈ ਵੀ ਸਾਡੇ ਵੱਲ ਵੇਖ ਕੇ ਕੋਈ ਕਹਿ ਦੇਵੇ ਵੀ ਆਹ ਬੰਦਾ ਜੀਂਦਾ ਪਿਆ ਹੈ, ਅਤੇ ਉਹਦੇ ਲਈ ਸਾਡੇ ਕੋਲ ਪੈਰਾਮੀਟਰ ਪਤਾ ਕੀ ਹੈ ਵੀ ਸਾਨੂੰ ਸਾਹ ਆ ਰਿਹਾ ਹੈ। ਸਾਡੇ ਲਈ ਮਰਿਆ ਬੰਦਾ ਕੌਣ ਹੈ ਜਿਹਨੂੰ ਸਾਹ ਨਹੀਂ ਆ ਰਿਹਾ? ਅਸੀਂ ਉਹਨੂੰ ਕਹਿੰਦੇ ਹਾਂ ਨਾ ਵੀ ਇਹ ਬੰਦਾ ਮਰ ਗਿਆ ਕਿਉਂਕਿ ਇਹਨੂੰ ਸਾਹ ਨਹੀਂ ਆ ਰਿਹਾ, ਮੈਂ ਜਿਉਂਦਾ ਪਿਆ ਹਾਂ ਕਿਉਂਕਿ ਮੈਨੂੰ ਸਾਹ ਆ ਰਿਹਾ। ਮਤਲਬ ਜੀਣਾ ਅਤੇ ਮਰਨਾ ਅਸੀਂ ਕਿਹਦੇ ਉੱਤੇ ਰੱਖਿਆ ਹੋਇਆ ਹੈ? ਸਾਹ ਦੇ ਉੱਤੇ। ਇਹਦੇ ਤੋਂ ਵੱਧ ਅਸੀਂ ਕੀ ਕਰਦੇ ਪਏ ਹਾਂ ਉਹਦੇ ਨਾਲ ਸਾਡਾ ਮਤਲਬ ਨਹੀਂ ਹੈ ਵੀ ਅਸੀਂ ਇਹਨੂੰ ਵੀ ਜ਼ਿੰਦਗੀ ਕਹਿ ਰਹੇ ਹਾਂ। ਗੁਰੂ ਸਾਹਿਬ ਇਹਨੂੰ ਦੋ ਤਰੀਕਿਆਂ ਦੀ ਜ਼ਿੰਦਗੀ ਦੇ ਵਿੱਚ ਦੱਸਦੇ ਨੇ, ਅਤੇ ਮੈਂ ਫਿਰ ਕਹਿ ਦੇਵਾਂ ਸਤਿਗੁਰੂ ਕਹਿੰਦੇ ਨੇ ਮੈਂ ਆਖਦਾ ਹਾਂ ਅਤੇ ਜਿਉਂਦਾ ਹਾਂ, ਨਹੀਂ ਆਖਦਾ ਅਤੇ ਸਮਝ ਲਓ ਆਤਮਕ ਤੌਰ 'ਤੇ ਮੈਂ ਮਰ ਜਾਂਦਾ ਹਾਂ, ਸਾਹ ਭਾਵੇਂ ਲਈ ਜਾ ਰਿਹਾ, ਸਾਹ ਭਾਵੇਂ ਆ ਰਹੇ ਨੇ। ਉਹ ਵੀ ਬੰਦੇ ਇਸ ਦੁਨੀਆਂ ਦੇ ਵਿੱਚ ਆਏ ਨਾ ਜਿਨ੍ਹਾਂ ਨੂੰ 20-25 ਸਾਲ ਦੀ ਕੈਦ ਹੋ ਗਈ ਜ਼ਿੰਦਗੀ, ਤਾਂ ਉਹ ਵੀ ਕੱਟ ਰਹੇ ਨੇ ਜ਼ਿੰਦਗੀ, ਅਸੀਂ ਵੀ ਕੱਟ ਰਹੇ ਹਾਂ, ਆਜ਼ਾਦ ਹੋ ਕੇ ਕੱਟ ਰਹੇ ਹਾਂ। ਜ਼ਿੰਦਗੀ ਉਹਨਾਂ ਦੀ ਵੀ ਮੁੱਕ ਜਾਵੇਗੀ, ਜ਼ਿੰਦਗੀ ਸਾਡੀ ਵੀ ਮੁੱਕ ਜਾਵੇਗੀ, ਕਹਿਣਗੇ ਤਾਂ ਉਹ ਵੀ ਅਸੀਂ ਜਿਉਂਦੇ ਪਏ ਹਾਂ। ਅਸੀਂ ਕੀ ਕਹਾਂਗੇ, ਜਿਉਂਦੇ ਕਾਹਦੇ ਪਏ ਜੇ ਤੁਸੀਂ ਤਾਂ ਕੈਦੀ ਜੀ, ਤੁਹਾਨੂੰ ਕੀ ਪਤਾ ਜ਼ਿੰਦਗੀ ਕੀ ਹੁੰਦੀ? ਕਿਉਂਕਿ ਸਾਨੂੰ ਲੱਗਦਾ ਵੀ ਉਹਨਾਂ ਦੇ ਮੁਕਾਬਲੇ ਸਾਡੀ ਜ਼ਿੰਦਗੀ ਥੋੜ੍ਹੀ ਜਿਹੀ ਖੁੱਲ੍ਹ ਵਾਲੀ ਹੈ, ਥੋੜ੍ਹੀ ਜਿਹੀ ਆਜ਼ਾਦੀ ਵਾਲੀ ਹੈ। ਹੁਣ ਜੇ ਗੁਰੂ ਸਾਹਿਬ ਸਾਡੇ ਵਰਗਿਆਂ ਵੱਲ ਵੇਖਣ 'ਤੇ ਤਰਸ ਕਰ ਦੇਣ, ਉਹ ਵੱਖਰੀ ਗੱਲ ਹੈ। ਸਾਡੇ ਵਰਗਿਆਂ ਵੱਲ ਵੇਖਣ ਨਾ, ਅਤੇ ਮੈਨੂੰ ਮਾਫ਼ ਕਰ ਦਿਓ, ਮੈਂ ਵੀ ਉਹਦੇ ਵਿੱਚ ਹੀ ਆ ਜਾਂਦਾ ਹਾਂ। ਸਤਿਗੁਰੂ ਨੂੰ ਅਸੀਂ ਜਿਉਂਦੇ ਨਹੀਂ ਲੱਗਦੇ, ਸਤਿਗੁਰੂ ਨੂੰ ਬਸ ਅਸੀਂ ਸਾਹ ਲੈਣ ਵਾਲੇ ਲੱਗਦੇ ਪਏ ਹਾਂ ਵੀ ਇਹ ਸਾਹ ਲੈਣ ਵਾਲੀ ਮਸ਼ੀਨਰੀ ਹੈ ਬਸ, ਇਹਦੇ ਤੋਂ ਵੱਧ ਕੁਝ ਨਹੀਂ ਹੈ, ਬਸ ਖਾ ਪੀ ਰਹੀ ਹੈ। ਦੋ ਤਰੀਕੇ ਦੇ ਬੰਦੇ ਨੇ, ਮੈਂ ਦੋ ਜੀਵਨ ਬੋਲ ਦੇਵਾਂ, ਗੁਰੂ ਗ੍ਰੰਥ ਸਾਹਿਬ 'ਚ ਬੋਲੇ ਗਏ ਨੇ। ਦਾਤਾਰ ਕਹਿੰਦੇ ਨੇ ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ਼ਟੋਰ, ਸ੍ਰਿਸ਼ਟੀ ਦੇ ਵਿੱਚ ਆਏ ਪਰ ਸਮਝ ਨਹੀਂ ਕੀ ਕਰਨਾ ਹੈ ਜ਼ਿੰਦਗੀ ਦੇ ਵਿੱਚ, ਅਤੇ ਕਹਿੰਦੇ ਇੱਦਾਂ ਨੇ ਸਮਝ ਲਓ ਜਿੱਦਾਂ ਪਸ਼ੂ ਅਤੇ ਢੋਰ ਹੋਣ, ਬੜੇ ਨੇ ਥੋੜ੍ਹੇ ਨਹੀਂ ਨੇ ਜ਼ਿੰਦਗੀ ਦੇ ਵਿੱਚ। ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ਼ਟੋਰ, ਅਤੇ ਫਿਰ ਦੂਸਰੇ ਪਾਸੇ ਸਤਿਗੁਰੂ ਕਹਿੰਦੇ ਨੇ, ਇਹ ਹੁਣ ਬਿਲਕੁਲ ਇਹਦੇ ਤੋਂ ਉਲਟ ਗੱਲ ਹੈ, ਏਕ ਨਿਮਕ ਜੋ ਸਿਮਰਨ ਮੈਂ ਜੀਆ, ਇੱਕ ਪਲ ਵੀ ਜਿਹੜਾ, ਇੱਕ ਪਾਸੇ ਉਹ ਬੰਦੇ ਜਿਹੜੇ ਪਸ਼ੂਆਂ ਵਰਗੀ ਜ਼ਿੰਦਗੀ ਜੀ ਕੇ ਗਏ, ਇਹ ਬੜਾ ਬੁਰਾ ਜਿਹਾ ਲੱਗ ਸਕਦਾ ਹੈ ਪਰ ਸੋਚ ਕੇ ਵੇਖਣਾ, 80-80 ਸਾਲ ਜ਼ਿੰਦਗੀ ਜੀ ਕੇ ਗਏ, 100-100 ਸਾਲ ਜ਼ਿੰਦਗੀ ਜੀ ਕੇ ਗਏ, ਸਾਨੂੰ ਤਾਂ ਪਤਾ ਨਹੀਂ ਜੀਣਾ ਵੀ ਉਹਨਾਂ ਕਿ ਨਹੀਂ, ਪਰ ਤੁਸੀਂ ਇਸ ਗੱਲ ਨੂੰ ਸੋਚ ਕੇ ਵੇਖਿਓ, ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਬਿਲਕੁਲ ਹੀ ਸਮਝ ਨਹੀਂ, ਬਿਲਕੁਲ ਹੀ ਸਮਝ, ਇਹ ਨਹੀਂ ਕਿ ਸਾਰੇ ਹੀ ਇੱਦਾਂ ਦੇ ਨੇ, ਪਰ ਬਹੁਤਾਤ ਦੇ ਵਿੱਚ ਵੇਖੋ ਜਿਨ੍ਹਾਂ ਬੰਦਿਆਂ ਨੂੰ ਆਪਣੀ ਉਮਰ ਦੇ ਅੰਤਿਮ ਸਮੇਂ ਤੱਕ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਨਸ਼ਾ ਛੱਡ ਦੇਣਾ ਚਾਹੀਦਾ ਮੇਰੀ ਜ਼ਿੰਦਗੀ ਦੇ ਵਿੱਚ, ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ, ਉਹਨਾਂ ਬੰਦਿਆਂ ਨੂੰ ਕੀ ਕਹਾਂਗੇ ਵੀ ਸਮਝ ਦੇ ਪੱਧਰ ਦਿੱਤੇ ਆਏ ਨੇ? ਨਹੀਂ ਆਏ। ਪਰ ਦੂਸਰੇ ਪਾਸੇ ਸਤਿਗੁਰੂ ਕਹਿੰਦੇ ਏਕ ਨਿਮਖ ਜੋ ਸਿਮਰਨ ਮਹਿ ਜੀਆ, ਤਹਿ ਕੋਟ ਦਿਨਸ ਲਾਖ ਸਦਾ ਥਿਰ ਥੀਆ, ਕਹਿੰਦੇ ਉਹ ਸਮਝ ਲਓ ਉਹ ਇੱਕ ਸੈਕਿੰਡ ਏਡੇ ਕਮਾਲ ਦਾ ਹੈ ਵੀ ਤੁਸੀਂ ਉਸ ਇੱਕ ਸੈਕਿੰਡ ਦੇ ਵਿੱਚ ਹੀ ਲੱਖਾਂ ਸਾਲ ਜੀ ਲਿਆ ਹੈ। ਇੱਕ ਜਣਾ 80 ਸਾਲ ਜੀ ਕੇ ਇੱਕ ਸੈਕਿੰਡ ਨਹੀਂ ਜੀ ਸਕਿਆ, ਇੱਕ ਜਣਾ ਇੱਕ ਸੈਕਿੰਡ ਜੀ ਕੇ ਹੀ ਹਜ਼ਾਰਾਂ ਲੱਖਾਂ ਸਾਲਾਂ ਦੀ ਜ਼ਿੰਦਗੀ ਦਾ ਆਨੰਦ ਲੈ ਗਿਆ ਹੈ। ਅਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਬੋਲ ਆਪ ਜੀ ਦੇ ਅੱਗੇ ਰੱਖ ਦੇਵਾਂ, ਸਤਿਗੁਰੂ ਕਹਿੰਦੇ ਨੇ ਜਿਨ ਪਾਇਆ ਪ੍ਰਭ ਆਪਣਾ ਆਏ ਤਿਸ ਹੈ ਗਣਾ, ਕਹਿੰਦੇ ਜਿਨ੍ਹਾਂ ਨੇ ਪਾ ਲਿਆ ਮੈਂ ਤਾਂ ਗਿਣਦਾ ਹੀ ਉਹਨਾਂ ਨੂੰ। ਇਹ ਇੱਕ ਲੈਵਲ ਦੀ ਗੱਲ ਗੁਰਮਤ ਕਰਦੀ ਪਈ ਹੈ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਰਦੀ ਪਈ ਹੈ। ਹਜ਼ੂਰ ਕਹਿੰਦੇ ਮੈਂ ਆਖਦਾ ਹਾਂ ਅਤੇ ਜਿਉਂਦਾ ਹਾਂ, ਅਤੇ ਮੈਂ ਜਿਉਂਦਾ ਉਹਨੂੰ ਮੰਨਦਾ ਹਾਂ, ਬਸ ਸਾਹ ਲੈ ਰਹੇ ਹਾਂ ਅਤੇ ਜਿਉ ਰਹੇ ਹਾਂ ਅਸੀਂ, ਅਤੇ ਸਾਹ ਤਾਂ ਵੇਖੋ ਕਿੰਨੇ ਜਾਨਵਰ ਲੈ ਰਹੇ ਨੇ, ਫਿਰ ਅਸੀਂ ਕਹਾਂਗੇ ਵੀ ਅਸੀਂ ਉਹਨਾਂ ਦੇ ਵਰਗੇ ਹੋ ਗਏ। ਆਖਣ ਦਾ ਮਤਲਬ ਹੈ ਮੇਰੀ ਜ਼ਿੰਦਗੀ ਦੇ ਵਿੱਚ ਉਹ ਕਿੰਨਾ ਹੈ, ਮੈਨੂੰ ਸਕੂਨ ਕਿੰਨਾ ਦਿੰਦਾ ਹੈ ਉਹ,
एक असीं गल पढ़ दईए तो फिर होर गल क्लीयर हो जाएगी। जे असीं इहनू जिंदगी कहने हैं तो उस जिंदगी नू की कहांगे जिहड़ी 1699 की विसाखी वाले दिन गुरु गोबिंद सिंह महाराज ने पंज प्यारे अपने सामने लिया के खड़े कर दिते भी अज तो तुहानूं नवां जीवन दे रहा हाँ मैं, फिर उन्हू की कहांगे? जे साडा जीवन है तो फिर वह की है? आप जी जानते जे ना कि आनंदपुर साहब के जदों जंग हुंदी है सिखां दी खालसे दी बाकियां दे नाल जंग हुंदी है, तो उस जंग दे विच एक इदां दा भी सिख है जिहड़ा बिल्कुल वक्खरा सोचदा पिया सारिआं दे नाल, वो बिल्कुल ही उहदी सोच बाकियां दे नालों वक्खरी है, तो उहदी शिकायत हो जाती है भी जिदा असीं करदे आ इह साडे वांगू नहीं करता, जो असीं चाहुंदे आ ना इह साडे वांगू नहीं करदा। तो महाराज कहिंदे की करदा है? कहिंदे जी असीं उहनां नूं हराउंदे हाँ, कृपान दे नाल उहनां नूं कितें सुटदे हाँ तो ये उहनां नूं भी पाणी पियाई जांदा। इहदा मतलब ये नहीं भी सिख जिहड़े ने वो ये नहीं चाहुंदे भी पाणी ना पियाया जाए, पर उत्थे ये गल है भी असीं हरा रहे हाँ तो इहदी वजह दे नाल वो फिर उठते हैं तो साडे नाल दुबारा मुकाबला करन दे लई तैयार हो जाते हैं, वो उत्थे मौके नूं वेखदे पए ने, जी वो भी रहे ने। नमस्कार है उन्हां दे चरणां दे उत्ते भी जिहड़े गुरु गोबिंद सिंह महाराज दे लागे होए, मैं उन्हां नूं बुरा नहीं कहिंदा, जी वो भी रहे ने, पर एक लैवल दे उत्ते भाई कन्हैया जी रहा है। उन्हूं पता की कहा जा रहा भी बाबा असीं पाणी असीं जिहड़ा है इहनां नूं मारदे हाँ तो ये इहनां नूं भी पाणी पियाई जांदा, अपने बंदिआं नूं ते पियावे ये उहनां नूं क्यों पाणी पियाई जांदा? वह भी जी रहा है और उहदा जीणा जिहड़ा है वह कल्ले सांवां दे उत्ते नहीं खड़ा होया, उहदा जीणा उहने वाकिया जिंदगी नूं समझ लिया भी मैं जी रहा हाँ। गुरु गोबिंद सिंह महाराज के सामने आ गए, तुसीं सुणिया सारिआं ने उस साखी नूं, आपां गल इस करके संखेप कर देंदे हाँ। तो गुरु गोबिंद सिंह महाराज कहिंदे भी भाई जी तुहाडी शिकायत आई है, शिकायत शब्द कह सकते हैं, सतगुरु दे कोल ते खबर आउंदी रही है भी तुहाडे बारे एक खबर आई है भी तुसीं दुश्मनां नूं पाणी पिआउंदे जे। अगों उस बंदे दा मैं कहिंदा भी जीणा किड्डे कमाल दा है, वो कहिंदा महाराज कौन कहिंदा भी मैं उहनां नूं पाणी पिआउंदा, मैं तां तैनूं पाणी पिआ रहा, कौन कहिंदा भी उहनां नूं पाणी पिआया जा रहा? एक जीणा वो है जिहदे विच मैं कौन हाँ, तू कौन है, वह कौन है, आ कौन है, बस यो ही चलता रहा जिंदगी दे विच, जी वो भी जाते हैं इहदे नाल मैं बड़ा चंगा हाँ, इहदे नाल मैं लड़िया पिया हाँ, इस बंदे नूं तो मैं वेख भी नहीं सकता, आ बंदे दे नाल मैं सारी जिंदगी कट सकता, आ जिंदगी है एक ये भी जीवी जा रही है। एक जना कहिंदा मैं जिथे काम करता पिया यह गुरु गोबिंद सिंह सच्चे पातशाह तेनों सामने रख के करता पिया, मैनू होर दे नाल मतलब ही नहीं। गुरु नानक साहब महाराज वो गल कहिंदे ने आखां जीवां मैं जो कुछ करदा पिया हाँ मैं तेनू मुख रख के करदा पिया हाँ, जे मैं दुकान ते बैठा हाँ ना तो जदों मैं तोलदा हाँ ना तो मैं ये नहीं तोलदा भी सामने कौन है, मैं ये वेखदा हाँ भी तू वेखदा पिया हाँ मैनू, मैं तो तेनू तोलदा पिया, मेरा पाठ तेनू तोल के है, मेरी कथा तेनू वेख के है। मैं फिर दोहरा देवां शायद साडी कौम दे रागी ने मैनू उन्हां नूं पुछिया सी भी तुसीं कीर्तन करदे जे, मैं बड़ी बार ये गल करदा हुंदा क्योंकि सानूं ये गल मेरे दिल ते लगदी है ते मैं इस करके कह दिंदा हुंदा, कुछ दिन पहलां ही मैं इस गल नूं बोलिया है भी ये कथा भी एक हिसाब दा बाद च कारोबार बन जांदी है जे प्यार ना जमे तां, जे प्यार ना आवे फिर पाठ भी कारोबार बन जांदा, सेवा भी कारोबार, जो करोगे सारा कारोबार बन जांदा है। पर किसी वेले दुकान ते बैठिया भी भगती हो जाती है, कोई बंदा बंगला साहब बैठ के नहीं बंगला साहब बैठा हुंदा, कोई बंदा दुकान ते बैठा बंगला साहब हुंदा, ये फर्क हो जाता है जिंदगी दे विच। पर ये तां है जे जी रहे हैं, तो जे साह लै रहे हैं तो फिर शायद ये गल नहीं आवेगी जिंदगी दे विच। उन्हां नूं पुछिया भी तुसीं जिहड़ा कीर्तन करदे जे जो कीर्तन दे विचों तुहानूं भेटा मिलती है तो उहदे नाल तुहाडा गुजारा चल जांदा है? वो कहिंदे पहली गल कीर्तन असीं ये पैसे लई नहीं करदे, कीर्तन असीं करदे हां गुरु नानक साहिब दे लई। उन्हां बंदिआं दा लैवल कित्थे होगा जिहड़े सामने गुरु नानक नूं बह के कीर्तन सुना रहे ने? उन्हां दा अपने आप ही ध्यान किसे पासे नहीं जाणा, जदों मेरे वर्गा पाठ गुरु नानक नूं सुणाउंदा है ना तो अपने आप ही पाठ दा रस बदल जांदा, मेरा पाठ मैनू ही सुनाई जा रहा हाँ तो बस फिर इंज लगता है भी बस हुण ख्वाहिश पूरी हो जाए तो गल खत्म हो जाए, बस पाठ अपने कर मैं अपने कर, इदां पाठ नहीं हुंदे जिंदगी दे विच।
मैं फिर कह देव मैं समझाने वाला नहीं हाँ, मैं तो दसण वाला हाँ, जो मैं पता लग गया कुछ ठीक लगेगा तो अपनी जिंदगी दे विच करके वेख लेना। सतगुरु गुरु हरकृष्ण साहब महाराज को प्यार मंग लेना, तुहाडे नेड़े है दातार दा स्थान। एक जिंदगी वो है जिहड़ी वाकया ही लगता भी जिन्हां वल वेख के जीवी जाती है। एक और आप जी दे अगे रख दे, असल दे विच जिहड़े जिउंदे हुंदे ने ना उन्हां दी हर एक चीज़ दे विच ताकत है। मैं इस करके उदाहरण दे रहा कि बाबे ने सानू इदां दे बनाया है भी असी चलते फिरते इदां दे होइए भी जिंदगी दे विच कोई एवें थोड़ा भी निकी जी गल आ कि प्रभाव पा के चली जाए, माड़ी जी खुशी आई तो असी खुशी दे विच, माड़ा जा गम आया तो असी गम दे विच डिग पे, भी जिंदगी बस इदां इदां ही करती रही, इमबैलेंस ही रही, टिका आया ही नहीं जिंदगी दे विच। बाबे ने इदां ते नहीं बनाया, बाबे ने साडियां बोलां च किन्नी ताकत भरी है जे असी इस गल नूं समझ सकीए। इत गुरबाणी दे विचों हवाले मिलते ने, मैं आप जी दे अगे रख दिंदा हाँ। दातार कहिंदे ने आपां गुरु नानक साहिब दा जीवन पढ़ लईए एक कि वेखो बगदाद दे विच कीर्तन करन दी ना पाबंदी सी, हुण उत्थे कीर्तन नहीं कीता जा सकता, वो गायन नूं इस्लाम दे विच वर्जित है, गायन वो नहीं गाउंदे, सूफी गाउंदे ने वो उन्हां दे नालों वक्खरे ने। हुण उत्थे जदों उन्होंने बाबे की आवाज़ सुनी है तो बाबे नूं मारन दे लई भी ये कौन हुंदा जो साडा चलदा आ रहा ख्याल है उन्हूं बिल्कुल ये बंदा जिहड़ा है वो उहदे तों उल्ट चलदा पिया है उन्हूं मारन दे लई भी आउंदे ने, जो प्रचलित ख्याल है भी इदां उन्होंने विहार किया। पर किंदे कमाल की गल है भी बाबे का बोल सुनते ने, गुरु नानक साहब के बोलों से किन्नी ताकत होगी, गुरु नानक साहब का बोल सुनते ने, हिम्मत नहीं रही भी इस बाबे नूं मारीए। चलो होर एक नेड़े दी उदाहरण कह देव मैं, भाई गुरदास साहब ने बोली है दे बाल्मीक जी के बारे उन्होंने गल बोली है, किंदे असल दे विच साधु का वेखना ही इदां दा है भी वह वेखदियां ही सुभाव बदल दिंदा है, वह असल च जी रहा है, वह जिथे भी हाथ लावेगा ना जिहदे नाल भी गल करेगा वह बस इदा है जिदा एक दीवा अगे दीवे नूं जगा दिंदा है, एक दीवा अगे दीवे नूं जगा दिंदा है, बस इदा दा सुभाव है। सतगुर मनुआ राख्या होए ना आवे उछो हाड़ा, भाई गुरदास साहब कहिंदे इदा की ताकत वाला है, वह वाकया जूंदे पए ने, मैनू माफ़ कर दिओ भावें मेरे वर्गे ने भावें कई होर ने, पढ़ी जा रहे ने मूँह दे नाल पढ़ी जा रहे ने, जीवन वल वेख के लगता ही नहीं भी जीवन जी रहे ने, जिंदगी वल वेख के लगता ही नहीं भी जिंदगियां जी रही हैं, नहीं तो वह तो बंदे इदां दे हुंदे ने भी एक गल करन ते जिंदगी बदल के रख दिंदे ने। मैं बड़ी बार कहना हुंना इन्ना की फर्क हुंदा है आम बंदे दे विच ते साधु दे विच, कई बंदे दे नाल उहदा परिवार खपदा रह जांदा भी आह कम छड़ दे आह कम छड़ दे, उहदे कोई छुटदा ही नहीं, वह भी जोर ला के हट जांदा नहीं छुटदा। साधु एक दिन कहिंदा भी पोते कम छड़ दे, उहदी हिम्मत ही नहीं पैंदी दुबारा वह कम करन दी भी मैं ये कम करना है। एक बार नहीं तुसीं भूमिए चोर नूं पढ़ के वेख लो, मैं तो चलो जिंदगी दे विच साधु सुनिया भी हाँ तो गुरु बख्शिश दे नाल उहनां बंदिआं नूं भी वेख्या जिन्होंने सिर्फ एक बार किया, एक बार कितने आनंदपुर वेख्या दूजी बार जी नहीं किया भी मैं कितने केसां दी बेअदबी कर लवां, एक बार आनंदपुर वेख्या दूजी बार हिम्मत ही नहीं पई भी मैं इस चीज़ की बेअदबी कर लवां, वह की है साधु एक बार वेखदा जिंदगी दे विच, वह जिउंदे पए ने उदां दे बंदे, इदां दे जीवन वाले जिहड़े बस वेखदियां ही जिंदगी बदल देंदे ने। गुरु नानक साहिब महाराज कहिंदे मैं उस मालक दे नाम नूं आखदा हाँ तो इदां दी जिंदगी जींदा हाँ, फिर मैं मनदा भी मैं जींदा हाँ आह कदा जीना होया, इहनूं जीना कहांगे कि दसां दे नाल लड़दे पए हां ते दसां दे नाल प्यार कर लिया, इह जीना नहीं है माफ़ करना, इह तां पशुआं दे विच भी हो रहा है, उन्हां नूं भी तुसीं इकट्ठा चारा पा दो ना अद्धियां नूं नाल ला लैंदे ढुड मरी जांदे ने, कोई फर्क नहीं पैंदा, इहनूं बुरा ना समझणा, मैं भी तुहाडे नाल ही हां इहदे विच ही हां, इह जिंदगी नहीं है इह जीवन नहीं है, जीवन तो वह है जिहड़ा असल दे विच किसी दूसरे नूं मिलदिआं ही उहदी जिंदगी जिहड़ी है वह पलटा के रख देवे, इदां दी जिंदगी इदां दा जीना है। सतगुरु कहिंदे आखदा हाँ तो मैं जिउंदा हाँ, फिर इत्थे दो भाव ने, बाणी पढ़दा हाँ तो मैं जींदा हाँ, बाणी नूं मैं जिंदगी च लै के आउंदा हाँ तो मैं जिउंदा हाँ, नहीं तो मैं नहीं जिउंदा, नहीं तो मैं नहीं जिउंदा, भावें जिन्ना मर्जी मूँह दे नाल पढ़ी जा रहा हाँ, वह अगला पासा है। पर गुरु साहिब ने नाल ही गल की है आखण औखा
ਸਾਚਾ ਨਾਮ ਬੜਾ ਔਖਾ ਹੈ ਇੱਦਾਂ ਦਾ ਆਖਣਾ। ਮੂੰਹ 'ਤੇ ਅਸੀਂ ਬੜਾ ਕਹਿ ਸਕਦੇ ਹਾਂ। ਵੇਖੋ ਨਾ ਪੰਕਤੀ ਕਿੱਡੇ ਕਮਾਲ ਦੀ ਆ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਿਸੇ ਦੇ ਸੱਟ ਲੱਗ ਗਈ ਉਹਦੇ ਮੂੰਹ ਦੇ ਵਿੱਚ ਵੀ ਵਾਹਿਗੁਰੂ, ਕਿਸੇ ਨੂੰ ਠੇਡਾ ਲੱਗ ਗਿਆ ਉਹਦੇ ਵਿੱਚ ਮੂੰਹ ਦੇ ਵਿੱਚ ਵੀ ਵਾਹਿਗੁਰੂ, ਕਿਸੇ ਦੇ ਪੈਰ 'ਤੇ ਠੰਡਾ ਪਾਣੀ ਪੈ ਗਿਆ ਉਹਦੇ ਵੀ ਮੂੰਹ 'ਚ ਵੀ ਵਾਹਿਗੁਰੂ, ਕਿਸੇ ਦੇ ਪੈਰ 'ਤੇ ਗਰਮ ਪਾਣੀ ਪੈ ਗਿਆ ਉਹਦੇ ਮੂੰਹ 'ਚ ਵੀ ਵਾਹਿਗੁਰੂ। ਇਹ ਅਸੀਂ ਕਹਿਣਾ ਤਾਂ ਅਸੀਂ ਵਾਹਿਗੁਰੂ ਵਾਹਿਗੁਰੂ ਹੀ ਹੈ। ਗੁਰੂ ਸਾਹਿਬ ਕਹਿੰਦੇ ਕਿੰਨਾ ਸੌਖਾ ਕੰਮ ਹੈ ਨਾ, ਸਾਰੀ ਦੁਨੀਆ ਕਹੀ ਜਾ ਰਹੀ ਹੈ, ਪਾਇਆ ਫਿਰ ਵੀ ਨਹੀਂ ਜਾਂਦਾ। ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ, ਉਹ ਫਿਰ ਵੀ ਕਿਉਂ ਨਹੀਂ ਪਾਇਆ ਜਾਂਦਾ? ਕਿਉਂਕਿ ਉੱਦਾਂ ਦਾ ਪਾਉਣਾ ਔਖਾ ਹੈ। ਮੂੰਹ ਦੇ ਨਾਲ ਕਿਹਾ ਜਾਣਾ ਬੜਾ ਸੌਖਾ ਹੈ, ਹਾਲਾਂਕਿ ਮੂੰਹ ਦੇ ਨਾਲ ਵੀ ਨਹੀਂ ਬਹੁਤ ਇਹਦੇ ਕੋਲੋਂ ਕਿਹਾ ਜਾਂਦਾ, ਪਰ ਮੂੰਹ ਤੋਂ ਕਹਿਣ ਦੀ ਜਿਹੜੀ ਅਗਲੀ ਗੱਲ ਹੈ ਨਾ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਸ਼ਬਦ ਹੈ, ਚਲੋ ਇਹ ਵਿਸ਼ਾ ਇੱਦਾਂ ਦਾ ਹੀ ਚੱਲ ਗਿਆ ਅਤੇ ਇਹਨੂੰ ਸਮਝ ਲਈਏ। ਬਿਨ ਜਿਹਵਾ ਜੋ ਜਪੈ ਹੀ ਆਏ, ਕੋਈ ਜਾਣੇ ਕੈਸਾ ਨਾਉ। ਕਹਿੰਦੇ ਹੁਣ ਜਿਹੜਾ ਜ਼ੁਬਾਨ ਤੋਂ ਬਿਨਾਂ ਦਿਲ ਤੋਂ ਜਪਦਾ ਪਿਆ ਹੈ, ਕਿਸੇ ਵੇਲੇ ਹੁੰਦਾ ਨਾ ਵੀ ਕਹਿ ਤਾਂ ਵਾਹਿਗੁਰੂ ਰਹੇ ਪਰ ਅੰਦਰ ਦੇ ਖਿਆਲ ਕਿਸੇ ਹੋਰ ਹੀ ਪਾਸੇ ਚੱਲਦੇ ਨੇ, ਅਤੇ ਕਿਸੇ ਵੇਲੇ ਬੰਦਾ ਲੋਕਾਂ ਦੇ ਨਾਲ ਗੱਲ ਕਰਦਾ ਪਿਆ ਹੁੰਦਾ, ਉਹਦਾ ਅੰਦਰ ਦਾ ਧਿਆਨ ਪਾਠ ਵੱਲ ਹੁੰਦਾ। ਬਿਨ ਜਿਹਵਾ ਜੋ ਜਪੈ ਹੀ ਆਏ, ਕੋਈ ਜਾਣੇ ਕੈਸਾ ਨਾਉ। ਸਤਿਗੁਰੂ ਕਹਿੰਦੇ ਕੋਈ ਵਿਰਲਾ ਹੀ ਜਾਣਦਾ ਹੈ ਇਸ ਨਾਮ ਦੀ ਦਾਤ ਨੂੰ, ਅਤੇ ਸਤਿਗੁਰੂ ਕਹਿੰਦੇ ਮੈਂ ਉੱਥੇ ਹਾਂ ਤਾਂ ਮੈਂ ਜੀਂਦਾ ਹਾਂ, ਜੇ ਉੱਥੇ ਨਹੀਂ ਹਾਂ ਤਾਂ ਅਜੇ ਜੀਵਨ ਨਹੀਂ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉਂ, ਆਖਣ ਔਖਾ ਸਾਚਾ ਨਾਉ। ਪਰ ਇੱਦਾਂ ਦਾ ਨਾਮ ਆਖਣਾ ਵੀ ਬੜਾ ਔਖਾ ਹੈ। ਕਰਮ ਕਾਂਡ ਕਰ ਲੈਣੇ ਸੌਖੇ ਨੇ, ਨਾਮ ਜਪਣਾ ਔਖਾ ਹੈ, ਨਾਮ ਜੀਣਾ ਔਖਾ ਹੈ, ਕਰਮ ਕਾਂਡ ਸੌਖੇ ਨੇ। ਫਿਰ ਜੇ ਕਿਤੇ ਇਹੋ ਜਿਹੇ ਨਾਮ ਦੀ ਭੁੱਖ ਲੱਗ ਜਾਵੇ ਜਿਹਦੇ ਨਾਲ ਜ਼ਿੰਦਗੀ ਮਿਲ ਜਾਂਦੀ ਹੈ, ਜਿਹਦੇ ਨਾਲ ਅਸੀਂ ਵਾਕਿਆ ਜੀ ਲੈਂਦੇ ਹਾਂ, ਸੱਚੇ ਨਾਮ ਕੀ ਲੱਗੇ ਭੁੱਖ। ਜੇ ਕਿਤੇ ਸੱਚੇ ਨਾਮ ਦੀ ਭੁੱਖ ਲੱਗ ਜਾਵੇ, ਜਿਸ ਬੱਚੇ ਨੂੰ ਭੁੱਖ ਹੀ ਨਹੀਂ ਲੱਗਦੀ ਉਹਨੂੰ ਤੁਸੀਂ ਕੀ ਖਵਾ ਲਓਗੇ? ਇੱਦਾਂ ਹੀ ਹੈ ਨਾ ਵੀ ਮਾਂ ਪਿਓ ਦੀ ਸ਼ਿਕਾਇਤ, ਬੱਚਾ ਕੁਝ ਖਾਂਦਾ ਨਹੀਂ, ਬੱਚੇ ਨੂੰ ਭੁੱਖ ਲੱਗੇ ਤਾਂ ਬੱਚਾ ਖਾਵੇ, ਅਤੇ ਸਾਨੂੰ ਨਾਮ ਦੀ ਭੁੱਖ ਲੱਗੇ ਤਾਂ ਨਾਮ ਜਪੀਏ, ਭੁੱਖ ਹੀ ਨਹੀਂ ਲੱਗਦੀ ਤਾਂ ਜਪਣਾ ਕੀ ਹੈ? ਪਾਠ ਕਰਨ ਨੂੰ ਦਿਲ ਕਰੇ ਤਾਂ ਪਾਠ ਕਰੀਏ, ਪਾਠ ਕਰਨ ਨੂੰ ਦਿਲ ਕਿੱਥੇ ਕਰਦਾ? ਪਰ ਗੁਰੂ ਸਾਹਿਬ ਕੀ ਕਹਿ ਰਹੇ ਨੇ, ਸੱਚੇ ਨਾਮ ਕੀ ਲੱਗੇ ਭੁੱਖ। ਜੇ ਕਿਤੇ ਵਾਹਿਗੁਰੂ ਦੇ ਨਾਮ ਦੀ ਭੁੱਖ ਲੱਗ ਜਾਵੇ ਤਾਂ ਇਹਦੇ ਨਾਲ ਹੁੰਦਾ ਕੀ ਹੈ? ਉੱਤ ਭੁੱਖ ਹੈ ਖਾਏ ਚੱਲੀਏ ਹੈ ਦੁੱਖ। ਸਤਿਗੁਰੂ ਕਹਿੰਦੇ ਇਹ ਭੁੱਖ ਅੰਦਰ ਪੈਦਾ ਹੋਵੇ ਅਤੇ ਇਸ ਭੁੱਖ ਦੇ ਵਿੱਚ ਜਿਹੜਾ ਨਾਮ ਖਾਧਾ ਜਾਵੇਗਾ ਨਾ, ਅੰਦਰ ਜਪਿਆ ਜਾਵੇਗਾ, ਜ਼ਿੰਦਗੀ 'ਚੋਂ ਦੁੱਖ ਖਤਮ ਕਰ ਦੇਵੇਗਾ, ਜ਼ਿੰਦਗੀ ਦੇ ਵਿੱਚੋਂ ਆਲਸ ਖਤਮ ਕਰ ਦੇਵੇਗਾ, ਜ਼ਿੰਦਗੀ ਦੇ ਵਿੱਚੋਂ ਕਲੇਸ਼ ਖਤਮ ਕਰ ਦੇਵੇਗਾ, ਜ਼ਿੰਦਗੀ ਦੇ ਵਿੱਚੋਂ ਵੈਰ ਖਤਮ ਕਰ ਦੇਵੇਗਾ, ਇਹ ਦੁੱਖ ਖਤਮ ਕਰ ਦੇਵੇਗਾ ਜੇ ਭੁੱਖ ਲੱਗਦੀ ਹੈ ਨਾਮ ਦੀ। ਅਤੇ ਭੁੱਖ ਤੋਂ ਬਿਨਾਂ ਤਾਂ ਇੱਦਾਂ ਦੀ ਗੱਲ ਹੁੰਦੀ ਨਾ ਵੀ ਕਿਸੇ ਨੂੰ ਬੰਨ ਕੇ ਖੀਰ ਖਵਾਉਣ ਵਾਲੀ ਗੱਲ ਹੋ ਗਈ, ਤੂੰ ਕਰ ਪਾਠ ਤੂੰ ਕਰ ਪਾਠ, ਉਹਨੂੰ ਭੁੱਖ ਹੀ ਨਹੀਂ ਹੈ, ਉਹ ਦੋ ਦਿਨ ਕਰ ਲਵੇਗਾ ਬਾਅਦ 'ਚ ਨਹੀਂ ਕਰੇਗਾ। ਇਸ ਕਰਕੇ ਮਾਲਕ ਦੇ ਕੋਲੋਂ ਇਹ ਵੀ ਚੀਜ਼ ਮੰਗ ਲਈਏ ਵੀ ਸੱਚੇ ਪਾਤਸ਼ਾਹ ਘੱਟੋ ਘੱਟ ਭੁੱਖ ਪੈਦਾ ਹੁੰਦੀ ਰਹੇ। ਜੇ ਬਿਮਾਰ ਬੰਦੇ ਦਾ ਸਭ ਤੋਂ ਔਖਾ ਕੰਮ ਇਹ ਹੁੰਦਾ ਵੀ ਉਹਨੂੰ ਭੁੱਖ ਲੱਗਣੋਂ ਹਟ ਜਾਂਦੀ ਹੈ, ਇੱਕ ਉੱਦਾਂ ਬਿਮਾਰ ਹੋ ਗਿਆ ਇੱਕ ਭੁੱਖ ਲੱਗਣੋਂ ਹਟ ਗਈ, ਤਾਂ ਫਿਰ ਕੀ ਹੋਇਆ, ਜਿੱਥੇ ਬਿਮਾਰੀ ਨੇ ਜਲਦੀ ਰਿਕਵਰ ਹੋਣਾ ਸੀ ਬਿਮਾਰੀ ਤੋਂ, ਉੱਥੇ ਭੁੱਖ ਨਾ ਲੱਗਣ ਦੇ ਕਰਕੇ ਸਰੀਰ ਹੋਰ ਕਮਜ਼ੋਰ ਹੋ ਗਿਆ। ਇੱਕ ਪਹਿਲਾਂ ਹੀ ਪਾਠ ਨੂੰ ਜੀ ਨਹੀਂ ਕਰਦਾ, ਉੱਤੋਂ ਹੋਰ ਭੁੱਖ ਜਿਹੜੀ ਹੈ ਉਹ ਇਸ ਪਾਸੇ ਦੀ ਮਰੀ ਪਈ ਹੈ। ਸੱਚੇ ਨਾਮ ਕੀ ਲੱਗੇ ਭੁੱਖ, ਉੱਤ ਭੁੱਖ ਹੈ ਖਾਏ ਚੱਲੀਏ ਹੈ ਦੁੱਖ। ਸਤਿਗੁਰੂ ਕਹਿੰਦੇ ਦੁੱਖ ਮਰ ਜਾਂਦੇ ਨੇ ਜੇ ਕਿਤੇ ਭੁੱਖ ਲੱਗ ਜਾਵੇ ਤਾਂ। ਫਿਰ ਸੋ ਕਿਉਂ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚਾ ਨਾਏ। ਮੈਂ ਤਾਂ ਇਹਨਾਂ ਪੰਕਤੀਆਂ ਨੂੰ ਇੱਦਾਂ ਸਮਝਦਾ ਵਾਂ ਕਿ ਵੇਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਾਤਾ ਤ੍ਰਿਪਤਾ ਜੀ ਨੇ, ਅਤੇ ਅਸੀਂ ਵੀ, ਮੈਂ ਵੀ ਘਰ ਤੋਂ ਦੂਰ ਰਹਿ ਰਿਹਾ ਹਾਂ, ਤੁਸੀਂ ਵੀ ਕਿਤੇ ਕੋਈ ਗੱਲ ਹੋਵੇ ਤਾਂ ਕਿਹਦੇ ਨਾਲ ਕਰੋਗੇ ਜਾ ਕੇ? ਤੁਹਾਨੂੰ ਪਤਾ ਸਭ ਤੋਂ ਨੇੜੇ ਸਾਡੀ ਗੱਲ ਸਭ ਤੋਂ ਵੱਧ ਧਿਆਨ ਦੇ ਨਾਲ ਕੌਣ ਸੁਣਦਾ? ਮਾਂ ਹੀ ਸੁਣਦੀ ਹੈ, ਇਹਦੇ ਤੋਂ ਵੱਧ ਕੋਈ ਨਹੀਂ ਸੁਣ ਸਕਦਾ। ਠੀਕ ਹੈ ਬਾਕੀ ਕੰਨ ਦੇ ਦੇਣਗੇ ਪਰ ਉਹ ਉੱਦਾਂ ਕਦੀ ਨਹੀਂ ਸੁਣਨਗੇ। ਗੁਰੂ ਨਾਨਕ ਸਾਹਿਬ ਮਹਾਰਾਜ ਵੇਖੋ ਮਾਂ ਨੂੰ ਚੇਤੇ ਕਰਦੇ ਨੇ, ਇੱਥੇ ਇਹ ਨਹੀਂ ਵੀ ਬੜਾ ਤਕੜਾ ਮੋਹ ਹੈ, ਪਰ ਇੱਥੇ ਇੱਕ ਪਿਆਰ ਵਾਲੀ ਗੱਲ ਵੇਖੋ ਵੀ ਬੱਚੇ ਨੂੰ ਕੋਈ ਦਿੱਕਤ ਹੋਵੇ ਅਤੇ ਬੱਚਾ ਆ ਕੇ ਮਾਂ ਨੂੰ ਕਹਿੰਦਾ ਵੀ ਮਾਂ ਮੇਰੇ ਨਾਲ ਆਹ ਵਾਪਰਦਾ ਪਿਆ, ਮੈਂ ਆਹ ਚੀਜ਼ ਯਾਦ ਕਰਨਾ ਚਾਹੁੰਦਾ ਹਾਂ, ਯਾਦ ਕਿਉਂ ਨਹੀਂ ਹੋ ਰਹੀ, ਮੈਨੂੰ ਉਹ ਜਣਾ ਤੰਗ ਕਰਦਾ ਹੈ। ਅਤੇ ਗੁਰੂ ਨਾਨਕ ਸਾਹਿਬ ਨੇ ਉਹ ਗੱਲ ਇੱਦਾਂ ਕਹੀ ਹੈ ਵੀ ਮਾਂ ਮੈਨੂੰ ਰੱਬ ਭੁੱਲ ਕੇ ਹੋ ਜਾਂਦਾ ਹੈ, ਸੋ ਕਿਉਂ ਵਿਸਰੈ ਮੇਰੀ ਮਾਏ,
ਇਹ ਮਾਂ ਮੈਨੂੰ ਰੱਬ ਕਿਉਂ ਭੁੱਲ ਜਾਂਦਾ, ਜਦੋਂ ਮਾਵਾਂ ਨੂੰ ਰੱਬ ਭੁੱਲੇ ਪਏ ਨੇ ਬੱਚਿਆਂ ਨੂੰ ਕਿੱਥੇ ਚੇਤੇ ਰਹਿੰਦੇ ਨੇ। ਸੋ ਕਿਉਂ ਵਿਸਰੈ ਮੇਰੀ ਮਾਏ, ਇਹ ਮਾਂ ਉਹ ਮਾਲਕ ਮੈਨੂੰ ਕਿਉਂ ਭੁੱਲ ਜਾਂਦਾ ਹੈ। ਸੱਚਾ ਸਾਹਿਬ ਸੱਚ ਹੈ ਨਾਏ, ਜਿਹੜਾ ਸਭ ਤੋਂ ਵੱਡਾ ਹੈ ਅਤੇ ਜਿਹਦੀ ਵਡਿਆਈ ਵੀ ਉਹਦੇ ਤੋਂ ਕਮਾਲ ਦੀ, ਉਹ ਮੈਨੂੰ ਕਿਉਂ ਭੁੱਲ ਜਾਂਦਾ ਹੈ ਵਾਰ ਵਾਰ, ਕਿਉਂ ਨਹੀਂ ਚੇਤੇ ਦੇ ਵਿੱਚ ਆਉਂਦਾ, ਹਾਲਾਂਕਿ ਮੈਂ ਆਖਦਾ ਹਾਂ ਅਤੇ ਮੈਂ ਜਿਉਂਦਾ ਹਾਂ, ਭੁੱਲ ਜਾਂਦਾ ਤਾਂ ਮੈਂ ਮਰ ਜਾਂਦਾ ਹਾਂ, ਪਰ ਫਿਰ ਵੀ ਨਹੀਂ ਮੇਰੇ ਕੋਲੋਂ ਜਪਿਆ ਜਾਂਦਾ, ਫਿਰ ਵੀ ਮੇਰੇ ਲਈ ਬੜਾ ਔਖਾ ਹੈ ਉਸ ਪਾਸੇ ਜੀਣਾ। ਸੱਚਾ ਸਾਹਿਬ ਸੱਚ ਹੈ ਨਾਏ ਰਹਾਓ, ਫਿਰ ਗੁਰੂ ਸਾਹਿਬ ਅੱਗੇ ਨਾਮ ਦੀ ਬਰਕਤ, ਸੱਚੇ ਨਾਮ ਕੀ ਤਿਲ ਵਡਿਆਈ, ਤਿਲ ਵੇਖਿਆ ਹੀ ਹੈ ਬਿਲਕੁਲ ਛੋਟਾ ਜਿਹਾ ਟੁਕੜਾ, ਕਹਿੰਦੇ ਤਿਲ ਮਾਤਰ ਮਾਲਕ ਦੇ ਨਾਮ ਦੀ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ, ਬੰਦੇ ਆਖ ਆਖ ਕੇ ਥੱਕ ਜਾਂਦੇ ਨੇ ਪਰ ਤਿਲ ਮਾਤਰ ਵੀ ਉਹਦੇ ਬਾਰੇ ਨਹੀਂ ਬੋਲ ਸਕਦੇ, ਜੋ ਬੋਲਿਆ ਹੈ ਬਿਲਕੁਲ ਥੋੜ੍ਹਾ ਹੈ ਬਿਲਕੁਲ ਘੱਟ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੰਤ ਕਾਰਨ ਕੇਤੇ ਬਿਲ ਲਾਹੇ ਤਾਂ ਕਿ ਅੰਤ ਨਾ ਪਾਏ ਜਾਹੇ, ਅੱਜ ਜਿੰਨਾ ਕੁਝ ਉਹਦੇ ਬਾਰੇ ਬੋਲਿਆ ਗਿਆ ਹੈ ਭਾਵੇਂ ਦੁਨੀਆਂ ਦੀਆਂ ਲਾਇਬ੍ਰੇਰੀਜ਼ ਭਰ ਜਾਣ, ਗੁਰੂ ਸਾਹਿਬ ਕਹਿੰਦੇ ਤਿਲ ਮਾਤਰ ਵੀ ਨਹੀਂ ਬੋਲਿਆ ਗਿਆ ਉਹਦੇ ਬਾਰੇ, ਤਿਲ ਮਾਤਰ ਵੀ ਨਹੀਂ, ਬਾਕੀ ਤਾਂ ਅਜੇ ਸਾਰਾ ਹੀ ਪਿਆ ਹੋਇਆ ਹੈ ਬੋਲਣ ਵਾਲਾ। ਜੇ ਸਭ ਆਖ ਥੱਕੇ ਕੀਮਤ ਨਹੀਂ ਪਾਈ, ਆਖ ਆਖ ਕੇ ਥੱਕ ਗਏ ਪਰ ਉਹਨਾਂ ਦੇ ਕੋਲੋਂ ਤਿਲ ਮਾਤਰ ਵੀ ਕੀਮਤ ਨਹੀਂ ਪਈ, ਸੱਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਫਿਰ ਗੁਰੂ ਸਾਹਿਬ ਕਹਿੰਦੇ ਜੇ ਸਭ ਮਿਲ ਕੇ ਆਖਣ ਪਾਹੇ, ਜਿਹਨੂੰ ਪਿਛਲੇ ਸ਼ਬਦ ਦੇ ਵਿੱਚ ਵੀ ਦਾਤਾਰ ਨੇ ਕਿਹਾ ਸੀ ਸਭ ਸਤ ਸਭ ਤਪ ਸਭ ਚੰਗਿਆਈਆਂ, ਇਹੋ ਜਿਹੇ ਗਿਆਨੀ ਧਿਆਨੀ ਗੁਰ ਗੁਰ ਹਾਈ ਜੋ ਵੀ ਹੈ ਨੇ, ਜੇ ਸਭ ਮਿਲ ਕੇ ਆਖਣ ਪਾਹੇ, ਜੇ ਸਾਰੇ ਮਿਲ ਕੇ ਆਖਣ ਲੱਗ ਪੈਣ ਵੀ ਲੈ ਰੱਬਾ ਅੱਜ ਤੇ ਤੇਰਾ ਕੰਕਲੂਜ਼ਨ ਕੱਢ ਹੀ ਦੇਣਾ, ਅੱਜ ਤੇ ਤੇਰੇ ਬਾਰੇ ਸਾਰਾ ਕੁਝ ਬੋਲ ਹੀ ਦੇਣਾ, ਗੁਰੂ ਸਾਹਿਬ ਕਹਿੰਦੇ ਨੇ ਜੇ ਸਭ ਮਿਲ ਕੇ ਆਖਣ ਪਾਹੇ, ਆਖਣ ਨੂੰ ਪੈਣ ਨਾ ਤਾਂ ਕੀ ਹੋਵੇਗਾ, ਵੱਡਾ ਨਾ ਹੋਵੇ ਘਾਟ ਨਾ ਜਾਏ। ਇਹ ਬਾਬੇ ਦੀ ਬੜੀ ਬਖਸ਼ਿਸ਼ ਹੈ, ਸਤਿਗੁਰੂ ਕਹਿੰਦੇ ਪਾਠ ਅਸੀਂ ਆਪਣੇ ਲਈ ਕਰਨਾ ਹੈ, ਮਤਾਂ ਕਿਤੇ ਸੋਚੋ ਕਿ ਰੱਬ ਨੂੰ ਵੱਡਾ ਛੋਟਾ ਕਰਨ ਦੇ ਲਈ ਕਰਦੇ ਪਏ ਹਾਂ, ਵੀ ਮੈਂ ਪਾਠ ਨਹੀਂ ਕੀਤਾ ਤਾਂ ਰੱਬ ਛੋਟਾ ਹੋ ਗਿਆ, ਮੈਂ ਪਾਠ ਕਰ ਲਿਆ ਤਾਂ ਰੱਬ ਵੱਡਾ ਹੋ ਗਿਆ, ਨਹੀਂ ਉਹ ਜਿੱਦਾਂ ਦਾ ਹੈ ਉੱਦਾਂ ਦਾ ਹੀ ਰਹਿੰਦਾ ਹੈ। ਇਹ ਤਾਂ ਮੇਰੇ ਲਈ ਹੈ, ਰੱਬ ਮੇਰੇ ਪਾਠਾਂ ਦੇ ਨਾਲ ਵੱਡਾ ਨਹੀਂ ਹੋ ਰਿਹਾ ਅਤੇ ਮੇਰੇ ਨਾ ਪਾਠ ਕਰਨ ਦੇ ਨਾਲ ਛੋਟਾ ਨਹੀਂ ਹੋ ਰਿਹਾ, ਪਰ ਮੈਂ ਮਰਦਾ ਪਿਆ ਹਾਂ ਜੇ ਮੈਂ ਪਾਠ ਵਾਲੇ ਪਾਸੇ ਨਹੀਂ ਆ ਰਿਹਾ। ਮੈਂ ਇਸ ਜ਼ਿੰਦਗੀ ਨੂੰ ਕਦੋਂ ਸਮਝਾਂਗਾ, ਵੱਡਾ ਨਾ ਹੋਵੇ ਨਾ ਤਾਂ ਉਹ ਵੱਡਾ ਹੁੰਦਾ ਹੈ ਜਿੱਦਾਂ ਦਾ ਹੈ ਉੱਦਾਂ ਦਾ ਰਹਿੰਦਾ ਹੈ, ਘੱਟ ਨਾ ਜਾਏ ਨਾ ਉਹ ਘੱਟਦਾ ਹੈ, ਫਿਰ ਨਾ ਉਹ ਮਰੇ ਨਾ ਹੋਵੇ ਸੋਗ ਨਾ ਤਾਂ ਉਹ ਕਦੀ ਖਤਮ ਹੁੰਦਾ ਹੈ, ਉਹਦੇ ਉੱਤੇ ਕਦੀ ਮੌਤ ਆਉਂਦੀ ਹੈ, ਅਤੇ ਜਦੋਂ ਨਾ ਹੀ ਉਹਨੂੰ ਕਿਸੇ ਚੀਜ਼ ਦਾ ਸੋਗ ਹੈ ਨਾ ਹੀ ਉਹਨੂੰ ਕਿਸੇ ਚੀਜ਼ ਦੀ ਚਿੰਤਾ ਹੈ, ਨਾ ਉਹ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨਾ ਚੁੱਕੇ ਭੋਗ, ਸਾਰਿਆਂ ਜੀਵਾਂ ਨੂੰ ਉਹ ਦਾਤਾਂ ਦੇਈ ਜਾਂਦਾ ਹੈ, ਦਾਤਾਂ ਦੇਈ ਜਾਂਦਾ ਹੈ, ਭੋਗ ਨਹੀਂ ਚੁੱਕਦਾ ਉਹਦਾ, ਮਤਲਬ ਉਹਦਾ ਭੋਗ ਕਦੀ ਖਤਮ ਨਹੀਂ ਹੁੰਦੇ, ਉਹਦੇ ਭੰਡਾਰੇ ਕਦੀ ਖਤਮ ਨਹੀਂ ਹੁੰਦੇ, ਅਤੇ ਮੈਨੂੰ ਰੱਬ ਉਹ ਭੁੱਲ ਕਿਉਂ ਜਾਂਦਾ ਹੈ, ਜਿਹਨੇ ਇੰਨਾ ਕੁਝ ਦਿੱਤਾ ਹੈ ਉਹ ਮੈਨੂੰ ਭੁੱਲ ਕਿਉਂ ਜਾਂਦਾ ਹੈ। ਸੋ ਕਿਉਂ ਵਿਸਰੈ ਮੇਰੀ ਮਾਏ, ਇਹਨੂੰ ਫਿਰ ਵਾਰ ਵਾਰ ਲੈ ਕੇ ਆਵਾਂਗੇ ਨਾ ਇੱਦਾਂ ਅਤੇ ਫਿਰ ਹੋਰ ਗੱਲ ਪਤਾ ਲੱਗ ਜਾਵੇਗੀ, ਜਿਹੜਾ ਖਤਮ ਨਹੀਂ ਹੁੰਦਾ ਜਿਹਦੇ ਭੰਡਾਰੇ ਖਤਮ ਨਹੀਂ ਹੁੰਦੇ ਮੈਨੂੰ ਕਿਉਂ ਭੁੱਲ ਜਾਂਦਾ ਹੈ, ਦਿੰਦਾ ਰਹੇ ਨਾ ਚੁੱਕੇ ਭੋਗ। ਫਿਰ ਗੁਰੂ ਸਾਹਿਬ ਕਹਿ ਰਹੇ ਨੇ ਗੁਣ ਇਹੋ ਹੋਰ ਨਾ ਹੀ ਕੋਏ, ਇਹਦਾ ਅਰਥ ਇਹ ਨਹੀਂ ਹੈ ਕਿ ਰੱਬ ਦੇ ਵਿੱਚ ਇਹੋ ਗੁਣ ਹੈ ਅਤੇ ਹੋਰ ਉਹਦੇ ਵਿੱਚ ਕੋਈ ਗੁਣ ਨਹੀਂ, ਇਹਦਾ ਮਤਲਬ ਹੈ ਗੁਣ ਇਹੋ, ਸਭ ਤੋਂ ਵੱਡਾ ਗੁਣ ਰੱਬ ਦੇ ਵਿੱਚ ਇਹੋ ਹੀ ਹੈ, ਕਿਹੜਾ, ਹੋਰ ਨਾ ਹੀ ਕੋਏ, ਉਹਦੇ ਵਰਗਾ ਹੋਰ ਕੋਈ ਨਹੀਂ ਹੈ, ਉਹਦੇ ਵਰਗਾ ਹੋਰ ਕੋਈ ਨਹੀਂ, ਇਹਨੂੰ ਸਮਝ ਲੈਣਾ। ਇੱਕ ਹੋਵੇਗਾ ਅਮੀਰ ਅਤੇ ਉਹਦੇ ਵਰਗੇ ਕਿੰਨੇ ਅਮੀਰ ਨੇ, ਇੱਕ ਹੋਵੇਗਾ ਗਰੀਬ ਅਤੇ ਕਿੰਨੇ ਗਰੀਬ ਨੇ ਉਹਦੇ ਵਰਗੇ, ਇੱਕ ਹੋਵੇਗਾ ਕੰਗਾਲ ਅਤੇ ਉਹਦੇ ਵਰਗੇ ਕਿੰਨੇ ਕੰਗਾਲ ਨੇ। ਸਤਿਗੁਰੂ ਨੂੰ ਪੜ੍ਹ ਕੇ ਵੇਖੀਏ ਨਾ, ਨਾਨਕ ਰਚਨਾ ਪ੍ਰਭ ਰਚੀ ਬਹੁਵਿਦ ਅਨੇਕ ਪ੍ਰਕਾਰ, ਅਤੇ ਗੁਰੂ ਸਾਹਿਬ ਗਿਣਤੀਆਂ ਫਿਰ ਸ਼ੁਰੂ ਕਰਦੇ ਨੇ, ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਹਾਰੀ, ਜੋ ਵੀ ਵੇਖੋਗੇ ਕਰੋੜਾਂ ਦੀ ਗਿਣਤੀ ਦੇ ਵਿੱਚ ਹੈ। ਸਤਿਗੁਰੂ ਕਹਿੰਦੇ ਨੇ ਉਹ ਕਿਵੇਂ ਦਾ ਹੈ, ਹੋਰ ਨਾ ਹੀ ਕੋਈ, ਜਿਹਦੇ ਵਰਗਾ ਹੋਰ ਕੋਈ ਹੈ ਹੀ ਨਹੀਂ, ਪਰ ਮੈਨੂੰ ਕਿਉਂ ਭੁੱਲ ਜਾਂਦਾ। ਸੋ ਕਿਉਂ ਵਿਸਰੈ ਮੇਰੀ ਮਾਏ, ਗੁਣ ਇਹੋ ਹੋਰ ਨਾ ਹੀ ਕੋਏ, ਨਾ ਕੋ ਹੋਆ ਨਾ ਕੋ ਹੋਏ, ਨਾ ਤਾਂ ਕੋਈ ਉਹਦੇ ਵਰਗਾ ਹੋਇਆ ਹੈ ਅਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਵਰਗਾ ਹੋਵੇਗਾ, ਉਹ ਐਡਾ ਬੇਅੰਤ ਹੈ ਵਿਸ਼ਾਲ ਹੈ। ਜੇਵੜ ਆਪ ਇਹ ਵਾਹਿਗੁਰੂ, ਜਿੱਡਾ ਵੱਡਾ ਤੂੰ ਆਪ ਹੈ,
तेबड़ तेरी दात ते तेरी बख्शी हुई दात भी तेरे जिड़ी है क्योंकि तू बख्शिश की है। जेवड़ आप तेवड़ तेरी दात जिन दिन करके की रात, जिस वाहेगुरु ने दिन तो बाद दे विच रात पैदा कर दिती है, मतलब इस संसार का चक्कर चलाया होया है जिसने, रात आराम करन दे लई, दिन कम करन दे लई, जो भी उन्हें सिस्टम बनाया होया है, जिन दिन करके की रात खसम विसार रहे ते कमजात। साढ़े देश दे विच कुछ जातां नूं कुछ श्रेणियां नूं नीवा मनिया जाता सी। गुरु नानक साहब महाराज इस गल दे विरोध दे विच ने, कम जात दा मतलब हुंदा है नीवी जात वाला, मतलब जां इदां इहनूं समझ लईए कम जात वह बंदा हो गया जिहदी जात बड़ी भैड़ी है। ये वैसे किसी नूं बुरा शब्द बोलना हुंदा सी ना, तो उहदे लई इह शब्द वरत्या जांदा सी। खसम विसारे, सतगुरु कहिंदे जिहड़े बंदे रब नूं भुल जांदे ने ना, ते भावें जिहड़ी मर्जी कुल दे विच होण उहदे नाल फर्क नहीं पैंदा, उह सारे दे सारे भैड़ियां जातां वाले ने। खसम विसारे ते कम जात, नानक नावें बाज सनात। सनात का मतलब होंदा है जात तो भी नीवी जात। जिहड़े नाम तो बिना जिंदगी जी रहे ने, समझ लो सब तो नीवियां जातां वाले ने, होर कोई नीवी जात वाला नहीं है। कोई बिल्कुल नीवी जात वाला भी रब का भगत हो सकता है, जिन्हों सतगुरु कहिंदे ने के पट भांडा कहे ना कोई, ऐसा भगत वर्ण में होए। भगत किसी भी थान पर है वो उठ सकता है, किसी भी देश किसी भी कौम किसी भी बरादरी दे विचों है भगत, इन सारिया चीज़ों तो उत्ते है। तो पर जिहड़े बंदे दे दिल दे विच नाम नहीं, वो सारी नीवी जात वाले ने। नानक नामे बाज सनात, जे वो मालिक एडा वड्डा है तो मैनू चेते दे विच क्यों नहीं आउंदा। ये मुख जिहड़ी है रहाओ वाली पंक्ति सतगुरु ने बोली है। मैं फिर कह देवां सानू याद आउंदा है तो किदां आउंदा है, गुरद्वारा वेख्या तो रब चेते आ गया, कोई तकलीफ आ गई रब याद आ गया। पर सतगुरु कृपा करे, गुरु साहब कहिंदे इदां नहीं। हालांकि ये चीज़ां जरूरी ने, जे इदां भी याद आ रहा है तो नमस्कार है सारिआं दे चरणां दे उत्ते। पर गुरु साहब कहिंदे मैं उहनूं आखदा हाँ तो जिउंदा हाँ, वह जिंदगी आ है, उन्हूं इन्ना आख्या जाए, हर एक काम उन्हूं मुख रख के किया जा रहा होवे, भाई कन्हैया देवांगे जो असी पढ़िया उदा किया जा रहा होवे, वेखियो अपने आप ही जिंदगी इंज लगता भी जी रहे हैं, अपने आप ही लगता भी जिंदगी सुकून दे विच है। इदां जिंदगी जीण की कोशिश करिए। सतगुरु दे कोलों ये छोटिया जिहियां गल्लां असी समझण की कोशिश की है। दातार कहिंदे ने क्यों सिमरी सिवरिया नहीं जाए, तपै हिआओ जीअड़ा बिल लाए। जे चेते नहीं ना आउंदा तो बस आ दुनिया के जिहड़े झगड़े रह जाणगे साढ़े पल्ले, आ दिल सड़दा ही रहेगा। गुरु साहब इहनूं इदां कहिंदे ने ना, तू विसरै तां सब को लागू, चीत आवै तां सेवा, अमर ना को दूजा सूझै, साचे अलख अपेवा। फिर इस चीज़ नूं तुद चित आए महा आनंदा, तू चेते आउंदा है तो आनंद है। जिस विसरै सो मर जाए, वह तो भावें सह लै रहा पर है मरिया ही है। जिस विसरै सो मर जाए, दयाल होवें जिस ऊपर करते, सो तुझ सदा त्याए। इस करके वेखना है कि जीवन है कि सह लैना जीवन है कि मालिक की याद दे विच उन्हों मुख रख के किया काम जीवन है। उस जीवन दे विचों असी कुछ उदाहरण समझण की कोशिश की है। दातार सानू वो जीवन बख्शन। आप जी के चरणों के मेरे पासों बोलदिया हुई भुलों की खिमा, फतेह दे नाल सांझ पाओ जी। वाहिगुरु जी का खालसा, वाहिगुरु जी की फतेह।